भाई इंटरव्यू हो रहा है कि साला मजाक जिहा हो रहा है, समझ नहीं आ रही सानू कि बंदे की एंकरिंग कर रहे हैं, मतलब की पूछन रहे, की समझ नहीं इन्ना दिमाग साले च है कोई बंदे जी। यार दिमाग नाम की चीज होंगी, हर बंदा जानता इस गल नू। अस्सलाम वालेकुम जी, किदा सारे वीर भैन भरा ते मित्र बेली, उम्मीद करांगा सारे वीर भैन भरा ते मित्र बेली सारे फिट होंगे ते टैट होंगे। सारे मित्रां दा वेलकम जी अपने चैनल मूसे वाला रिएक्ट्स दे उत्ते। ते भाई अज लैके आए हां तुहाडे लई तीसरा पार्ट चज दा विचार, जिद्दी भाई ने 295 च गल कीती सी ते ओह ना घेरिया होया भाई नू। हाँ सवाल ते सवाल सुटदे ने पर भाई अगों ना दबदा नहीं, ਪਹਾੜਾਂ ਨੇ ਸਲਾਮਾਂ ਕਰਨੀ ਹੈ। ਦੇਖਦੇ ਹਾਂ ਭਾਈ ਜੀ, ਅਸੀਂ ਵੀ ਦੇਖਦੇ ਹਾਂ, ਸਾਨੂੰ ਤਾਂ ਬਹੁਤ ਬੇਚੈਨੀ ਹੈ ਕਿ ਮੂਸੇ ਵਾਲਾ ਦੇ ਨਾਲ ਅੱਗੇ ਕੀ ਗੱਲਾਂ ਬਾਤਾਂ ਹੋਈਆਂ ਤੇ ਕੀ ਉਹਨਾਂ ਨੇ ਜਵਾਬ ਦਿੱਤੇ। ਵੀਡੀਓ ਦੇਖਦੇ ਹਾਂ ਤੇ ਫਿਰ ਗੱਲਾਂ ਬਾਤਾਂ ਕਰਨੀ। ਲੈਟ ਗੈਟ ਚੈਟ ਤੇ ਸ਼ੈਟ ਵੀ ਨਿਆਣੇ ਜਿਹੇ ਨੇ, ਮਨੁੱਕੜੇ ਜਿਹੇ ਨੇ, ਨਿਆਣੇ ਦੇ ਗੱਲ ਤੇ ਮੁੱਕੀ ਸੀ ਤੁਹਾਡੇ ਫੈਨ। ਤੁਹਾਨੂੰ ਨਹੀਂ ਲੱਗਦਾ ਇਹਨਾਂ ਗੱਲਾਂ ਤੋਂ ਉਹਨਾਂ ਦੇ ਬਾਲ ਮਨ ਦੇ ਉੱਪਰ ਵੀ ਮਾਚਾ ਦੱਸਦਾ? ਮੈਂ ਜੋ 6ਵੀਂ ਕਲਾਸ ਤੋਂ ਮੈਂ ਜਿਹੜਾ ਕਲਚਰ ਸੁਣਦਾ ਆ ਰਿਹਾ ਜੀ, ਜੇ ਆਪਾਂ ਉਹਨੂੰ ਦਿਖਾਇਆ ਜਾਵੇ ਜਾਂ ਸੁਣਾਇਆ ਜਾਵੇ ਤਾਂ ਉਹ ਇੰਨਾ ਕੁ ਵਲਗਰ ਹੈ। ਵਲਗਰ ਕਹਿ ਲਓ ਕਿਉਂਕਿ ਹਰੇਕ ਦੀ ਆਪੋ ਆਪਣੀ, ਜੇ ਤੁਸੀਂ ਤੁਹਾਨੂੰ ਕੁਛ ਤੁਹਾਡੀ ਕੁਛ ਪਸੰਦ ਹੋਰ ਹੋਣੀ ਸੁਣਦੀ, ਮੇਰੀ ਕੁਛ ਹੋਰ ਸੀ ਸ਼ੁਰੂ ਤੋਂ ਹੀ। ਤੇ ਵੀ ਮੈਨੂੰ ਮੈਂ ਅੱਜ ਮੈਨੂੰ ਇਹ ਨਹੀਂ ਸਮਝ ਆਉਂਦੀ ਮੇਰੇ ਤੇ ਉਹਨਾਂ ਚੀਜ਼ਾਂ ਦਾ ਅਸਰ ਕਿਉਂ ਨਹੀਂ ਹੋਇਆ। ਕਈਆਂ ਬੰਦਿਆਂ ਤੇ ਹੋ ਜਾਂਦਾ ਹੈ, ਮੈਂ ਵੀ ਤੁਹਾਡੀ ਗੱਲ ਨਾਲ ਸਹਿਮਤ ਹਾਂ। ਕਈ ਬੰਦੇ ਇੰਨੇ ਕੁ ਇਮੋਸ਼ਨਲ ਵੀਕ ਹੁੰਦੇ ਨੇ ਵਿਚਾਰੇ ਜਿਹੜੇ ਉਹ ਸਟੈਪ ਲੈ ਜਾਂਦੇ। ਸੋ ਪਤਾ ਕੀ ਗੱਲ ਹੈ ਜੀ, ਹੁਣ ਦੋਨੇ ਫੈਕਟ ਨੇ। ਮੈਨੂੰ ਕੋਈ ਕੀਰਤਨ ਕਰਨ ਨੂੰ ਕਵੇ ਮੈਂ ਕੀਰਤਨ ਵੀ ਕਰਦਾ, ਠੀਕ ਹੈ, ਸੁਣਨ ਵਾਲੇ ਚਾਹੀਦੇ। ਸਿਆਣੇ ਵੀ ਕਹਿ ਦਿੰਦੇ ਨੇ ਪਈਆ ਤਾਂ। ਸੋ ਹੌਲੀ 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 ਜੇ ਆਪਾਂ ਕਵਾਂਗੇ ਉਮਰ ਦੇ ਪੈਂਡੇ ਦੀ ਗੱਲ ਕਹਿ ਰਹੇ, ਉਮਰ ਦੇ ਪੈਂਡੇ ਜਿਵੇਂ ਜਿਵੇਂ ਉਮਰ ਦੀਆਂ ਪੌੜੀਆਂ ਚੜੋਗੇ ਸ਼ਾਇਦ ਸੁਭਾਅ ਚ ਤਬਦੀਲੀਆਂ ਹੋਰ ਆ ਜਾਣੀਆਂ ਨੇ, ਡੇ ਬਾਈ ਡੇ ਆ ਵੀ ਰਹੀਆਂ ਹੋਣੀਆਂ ਲੋਕਾਂ ਚ ਵਿਚਰ ਕੇ ਹੁਣ ਜੀ। ਡੇ ਬਾਈ ਡੇ ਚ ਲੋਕ ਇਹ ਗੱਲ ਕਹਿੰਦੇ ਆ ਜੀ ਵੀ ਭਾਈ ਸਿੱਧੂ ਮੂਸੇਵਾਲਾ ਹੰਕਾਰੀ ਬੰਦਾ ਜੀ, ਇਸ ਸਟੇਜ ਦੇ ਉੱਤੇ ਮੈਂ ਬਹੁਤਾ ਕਰਦਾ ਜੀ, ਗਾਣਾ ਮੈਂ ਠੋਕ ਦਿੰਦਾ, ਹੁਣ ਮੈਂ ਰੋਕ ਦਿੰਦਾ, ਹੁਣ ਮੈਂ ਚੱਕ ਦਈਦਾ, ਇੱਕ ਤੇ ਜ਼ੋਰ ਦਿਆ ਕਰ ਲਈਦਾ ਜੀ ਜੀ ਜੀ। ਗੱਲਾਂ ਭਾਈ ਬੜੀਆਂ ਤਕੜੀਆਂ ਨੇ, ਜਦੋਂ ਮੈਂ ਹੈਗਾ ਤਾਂ ਹੀ ਮੈਂ ਗੱਲਾਂ ਕਰਦਾ ਜੀ। ਮੈਂ ਨਹੀਂ ਕਹਿੰਦਾ ਵੀ ਮੈਂ ਕਰ ਦੂੰ ਮੈਂ ਉਹ ਕਰ ਦੂੰ, ਠੀਕ ਹੈ, ਉਹ ਮੇਰੀ ਇੱਕ ਪਰਸਨੈਲਿਟੀ ਹੈ, ਠੀਕ ਹੈ। ਮੇਰੀ ਜ਼ਿੰਦਗੀ ਦੇ ਵਿੱਚ ਮੈਂ ਇੰਨੀ ਫਰਸਟ੍ਰੇਸ਼ਨ ਦਾ, ਯਾਨੀ ਕਿ ਮੇਰੀ ਜ਼ਿੰਦਗੀ ਦਾ ਟਾਈਮ ਮੈਂ ਇੰਨਾ ਸਟਰਗਲ ਦੇਖਿਆ ਕਿ ਸਾਡੀ ਕਿਸੇ ਨੇ ਬਾਂਹ ਨਹੀਂ ਫੜੀ ਯਾਰ, ਠੀਕ ਹੈ। ਤੇ ਜਦੋਂ ਸਾਡਾ ਵਕਤ ਆਇਆ ਅਸੀਂ ਵੀ ਕਿਸੇ ਨੂੰ ਨਹੀਂ ਪੁੱਛਿਆ, ਤੇ ਅਸੀਂ ਕਈਆਂ ਨੇ ਗੱਲਾਂ, ਮੈਂ ਕਹਿਣਾ ਉਹਦੇ ਮੈਂ ਮਿਹਨੇ ਰੱਖਦਾ, ਮੈਂ ਅੱਜ ਵੀ ਉਹਨਾਂ ਗੱਲਾਂ ਤੇ ਖੜਾ। ਪਰ ਇਹਦਾ ਮਤਲਬ ਇਹ ਨਹੀਂ ਵੀ ਕੋਈ ਅਸੀਂ ਹੰਕਾਰੀ ਹਾਂ। ਨਿੱਜੀ ਲਾਈਫ ਦੇ ਵਿੱਚ ਮੈਨੂੰ ਜੋ ਬੜੇ ਬੰਦੇ ਸਕੂਲ ਦੇ ਮਤਲਬ ਜ਼ਿੰਦਗੀ ਦੇ ਯਾਰ ਚ ਕਿਹੜੀ ਗੱਲ ਹੈ, ਮਿਲ ਕੇ ਜਦੋਂ ਮੈਨੂੰ ਨਾਲ ਵਰਤ ਰਹੇ ਨੂੰ 10-20 ਦਿਨ, ਉਹ ਕਹਿੰਦੇ ਇਹੋ ਜਿਹਾ ਕੁਛ ਨਹੀਂ ਨਿਕਲਿਆ ਜਿਹੋ ਜਿਹਾ ਕੁਛ ਸੁਣਦੇ ਸੀ। ਜਦੋਂ ਆਪਾਂ ਜਿੰਨਾ ਚਿਰ ਆਪਾਂ ਅੱਜ ਪਹਿਲੇ ਦਿਨ ਮਿਲੇ ਹਾਂ, ਸ਼ਾਇਦ ਇਹ ਤੋਂ ਬਾਅਦ ਆਪਾਂ ਮਿਲੀਏ, ਕਦੇ ਸਾਡੀ ਹੋਰ ਬਹਿ ਕੇ ਗੱਲ ਹੋਵੇ, ਆਫ ਦਾ ਕੈਮਰਾ ਹੋਵੇ, ਸ਼ਾਇਦ ਤੁਹਾਡੀ ਵੀ ਪਰਸੈਪਸ਼ਨ ਬਦਲੇ। ਪਰ ਹਾਂ ਵੀ ਜਿਹੜੀ ਚੀਜ਼ ਜਿੱਥੇ ਮੈਂ ਜ਼ਰੂਰੀ ਹੈ ਉੱਥੇ ਮੈਂ ਵੀ ਜ਼ਰੂਰੀ ਹੈ, ਪਰ ਬਾੜੀ ਆ ਉਹ ਨਹੀਂ, ਤੁਹਾਨੂੰ ਲੱਗਦਾ ਮੈਨੂੰ ਨਹੀਂ ਲੱਗਦਾ ਤੁਹਾਡੀ ਪਰਸੈਪਸ਼ਨ ਬਦਲੇ। ਦੋ ਸਿੱਧੂ ਇੱਕੋ ਨਹੀਂ ਗੱਲ ਕਰ ਰਹੇ, ਮੈਂ ਤੁਸੀਂ ਕਿਹਾ ਕਿ ਹੋ ਸਕਦਾ ਸਾਡੀ ਪਰਸੈਪਸ਼ਨ ਤੁਹਾਨੂੰ ਲੈ ਕੇ ਬਦਲ ਜੇ, ਮੈਂ ਪੁੱਛ ਰਹੀ ਕਿ ਤੁਹਾਡੀ ਪਰਸੈਪਸ਼ਨ ਸਾਨੂੰ ਲੈ ਕੇ ਬਦਲ, ਅਸੀਂ ਤੁਹਾਡੇ ਕੋਲ ਵੈਰੀ ਥੋੜੀ ਆ। ਨਹੀਂ ਨਹੀਂ ਮੈਨੂੰ ਮੈਂ ਵੈਰੀ ਨਹੀਂ ਜੀ, ਸਰਕਾਰੀ ਹੋਗਾ ਸਾਰੇ, ਮੇਰਾ ਸਵਾਲ ਦੇਖੋ ਜੀ, ਅਸੀਂ ਸਾਰੇ ਪੰਜਾਬੀ ਜੀ ਜੀ ਅਸੀਂ ਸਾਰੇ ਪੰਜਾਬੀ ਆ, ਤੁਸੀਂ ਮੇਰੇ ਬਾਰੇ ਕੁਝ ਕਿਹਾ ਤਾਂ ਓਬਵੀਅਸ ਗੱਲ ਹੈ ਮੈਂ ਵੀ ਕਹੂੰਗਾ, ਠੀਕ ਹੈ, ਤੁਸੀਂ ਕਿਹਾ ਤਾਂ ਮੈਂ ਵੀ ਕਹਿਤਾ ਗੱਲ, ਠੀਕ ਹੈ, ਤੁਸੀਂ ਨਹੀਂ ਕੁਝ ਕਹੋਗੇ ਤਾਂ ਮੈਂ ਵੀ ਕਦੇ ਕੁਝ ਨਹੀਂ। ਹਾਂ ਸੱਚਾ ਕ੍ਰਿਟਿਸਿਜ਼ਮ ਕਰੋ, ਮੈਂ ਵੀ ਉਸ ਚੀਜ਼ ਤੇ ਕੁਝ, ਪਰ ਮੇਰੀ ਇੱਕ ਜਿਹੜਾ ਹੰਕਾਰੀ ਦੇ ਨਫਰਤ ਲਿਆ ਨਾ ਇਹ ਆਪ ਕਹਿੰਦਾ ਹੋਣਾ ਮੇਰੇ ਅਗਲੇ ਗਾਣੇ ਦੇ ਵਿੱਚ ਮੇਰਾ ਖਬਰ ਨਹੀਂ ਖਬਰ ਦਾ ਉਹ 22 ਮਿੰਟ ਦਾ ਹੁੰਦਾ, ਠੀਕ ਹੈ, ਉਹਦਾ ਜ਼ਿਕਰ ਨਹੀਂ ਆਇਆ ਕਿਤੇ, ਉਹਦਾ ਰਹਿ ਗਿਆ, ਮੈਨੂੰ ਸਰਪ੍ਰਾਈਜ਼ ਕਰ, ਨਹੀਂ ਨਹੀਂ ਕੋਈ ਗੱਲ ਨਹੀਂ, ਉਮੀਦ ਕਰਦੇ ਅਗਲੇ ਗਾਣੇ 'ਚ ਉਹਦਾ ਜ਼ਿਕਰ ਹੋ 101% ਕਰਾਂਗੇ ਜੀ, 101%। ਇਹ ਦੱਸੋ ਜੀ ਮੁਕਾਬਲਾ ਮੁੱਖ ਤੌਰ ਤੇ ਕਿਹਦੇ ਨਾਲ ਮੰਨਦੇ ਹੋ? ਮੈਂ ਪਤਾ ਕੀ ਗੱਲ ਹੈ ਜੀ, ਜੇ ਮੈਂ ਕੈਂਡੀਡੇਟਾਂ ਨਾਲ ਮੁਕਾਬਲਾ ਕਹਾਂ ਤਾਂ ਮੇਰੇ ਆਪਦੇ ਪਿੰਡ ਦੇ ਨੇ, ਮੈਂ ਉਹਨਾਂ ਨਾਲ ਮੁਕਾਬਲਾ ਨਹੀਂ ਕਰਦਾ, ਠੀਕ ਹੈ। ਜਿੱਤ ਹਾਰ ਜਦੋਂ ਕਿਸੇ ਸਾਰੇ MLA ਬਣ ਕੇ ਨਹੀਂ ਸੌਂਦੇ, ਜਸਵਿੰਦਰ ਸਿੰਘ ਹੋਰੀ ਕਹਿੰਦੇ ਹਿੱਟ ਤੇ ਬੂਟਾ ਲਾ ਰਹਿਣਾ, ਚਲੋ ਜੇ ਲੱਗਦਾ ਤਾਂ ਲਾ ਦੇਣ ਮੇਰੇ ਭਰਾ, ਉਧਰ ਜਾਗੋਵਾਲ ਹੋਰਾਂ ਦਾ ਪਰਿਵਾਰ ਵੀ ਕਹਿੰਦਾ ਖਿਲਾਫ ਹੀ ਹੈ। ਨਹੀਂ ਨਹੀਂ ਪਤਾ ਕੀ ਗੱਲ ਹੈ ਜੀ, ਉਹੀ ਗੱਲ ਹੈ ਨਾ ਵੀ ਬਾਹਰ ਪਿੰਡ ਬਹੁਤ ਤਗੜਾ ਦਾ ਮਸਲਾ ਮੁਕਾਬਲੇਦਾਰੀ ਕਰਦੇ ਭਾਈ, ਉਹਨਾਂ ਨੇ ਪੂਰੀ ਇਨਫੋਰਮੇਸ਼ਨ ਕੱਢ ਲਿਆ ਤੇ ਉਹਨਾਂ ਸੱਦਿਆ ਨਾ, ਅਗਲਾ ਵੀ ਕਹਿੰਦਾ ਵੀ ਮੈਨੂੰ ਵੀ ਮਿਲੇ, ਮੈਨੂੰ ਵੀ ਮਿਲੇ ਭਾਈ, ਸੋ ਠੀਕ ਆ ਉਹਨਾਂ ਨੇ ਕਰਿਆ ਤੇ ਮੈਂ ਸੁਣਿਆ ਉਹ ਚੀਜ਼। ਕਦੇ ਜ਼ਹਿਨ 'ਚ ਖਿਆਲ ਨਹੀਂ ਆਇਆ ਵੀ ਗਾਇਕ ਸੀ ਤਾਂ ਠੀਕ ਸੀ ਸਾਰਿਆਂ ਦਾ ਸੀ, ਜਦੋਂ ਤੋਂ ਆਹ ਵਾਲੇ ਪਾਸੇ ਆਇਆ ਇਹ ਪੰਗਾ ਹੀ ਲੈ ਲਿਆ, ਚੰਗਾ ਭਲਾ ਚੱਲਦਾ ਸੀ। ਮੈਂ ਕਹਿਣਾ ਹੁੰਦਾ, ਮੈਂ ਕਹਿਣਾ ਹੁੰਦਾ ਪਿੰਡਾਂ 'ਚ ਮਹਾ ਵੀ ਮਿੱਤਰੋ ਪੰਗਾ ਲੈ ਲਿਆ ਤੇ ਹੁਣ ਵੇੜੀ ਪਾਰ ਲਾ ਦੇ, ਇਹਦਾ ਤਾਂ ਪੰਗਾ ਹੀ ਹੈ, ਐਵੇਂ ਮੈਂ ਤੁਹਾਨੂੰ ਗੱਲ ਛੜਾ ਪੰਗਾ ਲਈ ਜਾਵਾਂ ਯਾਰ, ਤਕਰੀਰਾਂ ਵੀ ਚੈੱਕ ਕਰ ਬੰਦੇ ਦੀਆਂ, ਲੋਕਾਂ
ਸੀਨ ਹੈ ਕਿ ਸੀਟ ਕੱਟ ਜਾਓ। ਦੇਖੋ ਜੀ ਮੇਰਾ ਮੈਂ ਜ਼ਿੰਦਗੀ ਮਿਹਨਤ ਕਰ ਰਿਹਾ, ਮੈਂ ਮੇਰਾ ਕੰਮ ਹੈ ਹਾਰਡ ਵਰਕ ਕਰਨਾ, ਠੀਕ ਹੈ ਜੀ। ਮੈਂ ਦਿਨ ਰਾਤ ਲੱਗਿਆ ਹੋਇਆ ਜੀ, ਸਿਰ ਸੱਟ ਕੇ ਲੱਗਿਆ ਹੋਇਆ, ਮੈਨੂੰ ਇਹ ਨਹੀਂ ਪਤਾ ਮੈਂ ਕਿਹੜੇ ਪਿੰਡ ਜਾ ਰਿਹਾ, ਕਿਹੜੇ ਮੇਰੀ ਗੱਡੀ ਬਸ ਚੱਲਦੀ ਹੈ, ਸਵੇਰੇ ਮੈਨੂੰ ਮੈਪ ਮਿਲ ਜਾਂਦਾ ਵੀ ਇੱਥੇ ਇੱਥੇ ਭਾਈ ਤੂੰ ਜਾਣਾ, ਪ੍ਰਚਾਰ ਕਰਨਾ, ਬੋਲਣਾ, ਮੈਂ ਕੰਮ ਕਰ ਰਿਹਾ। ਜਿੱਤਣਾ ਹਾਰਨਾ ਮੇਰੇ ਨਸੀਬ, ਪਰ ਮੈਂ ਅੱਜ ਤੱਕ ਜ਼ਿੰਦਗੀ ਦੇ ਵਿੱਚ ਵਾਹਿਗੁਰੂ ਨੇ ਮੈਨੂੰ ਕਦੇ ਹਾਰ ਨਸੀਬ ਦਿੱਤੀ ਨਹੀਂ, ਪਰ ਜੇ ਮੇਰੇ ਮੁਕੱਦਰਾਂ 'ਚ ਹੋਈ ਤਾਂ ਮੈਂ ਉਹਨੂੰ ਰੋਕ ਨਹੀਂ ਸਕਦਾ। ਤੇ ਮੈਂ ਤਾਂ ਆਪਾਂ ਤਾਂ ਯਾਨੀ ਕਿ ਹਮੇਸ਼ਾ ਉਹੀ ਗੱਲ ਹੈ ਨਾ, ਹੁਣ ਤੁਸੀਂ ਫਿਰ ਕਹੋਗੇ ਵੀ ਮੈਂ ਕਿਉਂ ਕਹਿਣਾ, ਕਿਉਂਕਿ ਮੈਂ ਤੂੰ ਤੂੰ ਕਿਉਂ ਕਰਾਂ, ਮੈਂ ਆਪਣੀ ਕਹਾਣੀਆਂ ਰੈਪਰ ਹੁੰਦੇ ਨੇ ਉਹ ਆਪਣੀ ਜ਼ਿੰਦਗੀ ਬਾਰੇ ਦੱਸਦੇ ਨੇ। ਫਿਰ ਜੇ ਅਸੀਂ ਉਹਨਾਂ ਨੂੰ ਕਹੀਏ, ਮੈਨੂੰ ਬੜੇ ਲੋਕਾਂ ਨੇ ਕ੍ਰਿਟੀਸਾਈਜ਼ ਕੀਤਾ ਇਸ ਚੀਜ਼ ਤੇ, ਬੜੇ ਸਿੰਗਰਾਂ ਨੇ ਵੀ ਕਰਿਆ, ਤੇ ਉਹ ਤੋਂ ਬਾਅਦ ਉਹਨਾਂ ਨੇ ਵੀ ਉਹ ਚੀਜ਼ ਫੋਲੋ ਕੀਤੀ, ਮੈਂ ਮੇਰੀ ਜ਼ਿੰਦਗੀ ਮੇਰੀ ਫੈਮਿਲੀ ਮੇਰੀ ਲਾਈਫ ਮੇਰਾ। ਸੋ ਹਰੇਕ ਬੰਦੇ ਦਾ ਆਪੋ ਆਪਣਾ ਇੱਕ ਯਾਨੀ ਕਿ ਤਰੀਕਾ ਹੈ ਲੋਕਾਂ ਨੂੰ ਆਪਣੀ ਕਹਾਣੀ ਦੱਸਣ ਦਾ, ਆਪਣੇ ਗਾਣੇ ਦਾ। ਮੇਰੇ ਕੋਲ ਹੋਰ ਕੋਈ ਗੱਲਾਂ ਹੀ ਨਹੀਂ, ਹੁਣ ਮੈਂ ਲੋਕਾਂ ਕੋਲ ਦੂਜਿਆਂ ਦੀਆਂ ਗੱਲਾਂ ਕਰਾਂ, ਮੇਰੇ ਕੋਲ ਆਪਦੇ ਕੋਲ ਬਹੁਤ ਸਟਫ ਹੈ, ਨਾਲੇ ਇੱਕ ਮੇਰਾ ਤਰੀਕਾ ਹੋ ਰਿਹਾ ਵੀ ਮੇਰੇ ਮਨ ਤੋਂ ਭਰ ਲੈਂਦਾ। ਜਦੋਂ ਮੈਂ ਕੋਈ ਲਿਖਦਾ ਗੱਲ ਮੇਰੀ ਜ਼ਿੰਦਗੀ ਦੀ ਲਿਖਦਾ, ਜਿਹੜੀਆਂ ਗੱਲਾਂ ਮੈਂ ਉਹ ਨਹੀਂ ਕਹਿੰਦਾ, ਕਿਤਾਬ ਲਿਖਦੇ ਕਰੋ, ਕਿਤਾਬ ਨਹੀਂ ਮੈਨੂੰ ਸ਼ੌਂਕ ਨਹੀਂ ਕਿਤਾਬ ਲਿਖਣ ਦਾ, ਉਹੀ ਗੱਲ ਗਾਣੇ ਲਿਖਣ ਦਾ ਸ਼ੌਂਕ, ਸਵੈ ਜੀਵਨੀ ਲਿਖੋ। ਸਵੈ ਜੀਵਨੀ ਮੈਨੂੰ ਲਿਖਣ ਦੀ ਲੋੜ ਹੀ ਨਹੀਂ, ਸਵੈ ਜੀਵਨੀ ਤਾਂ ਹੋਵੇ ਜੇ ਮੇਰਾ ਲੋਕਾਂ ਨੂੰ ਕਿਸੇ ਨੂੰ ਪਤਾ ਨਾ ਹੋਵੇ। ਮੇਰੇ ਤਾਂ ਲੋਕਾਂ ਨੂੰ ਇੰਨੀ ਇੰਚ ਇੰਚ ਦਾ ਪਤਾ ਵੀ ਕਿਹੜੀ ਗੱਲ ਤੇ ਗੁੱਸਾ ਹੋਊ, ਕਿਹੜੀ ਤੇ ਹੱਸੂ, ਕਿਹੜੀ ਤੇ ਖੁਸ਼ ਹੋਊ, ਵੀ ਜੇ ਤਾਂ ਕੋੜੇ ਕਾਗਜ਼ ਵਰਗੇ ਤਾਂ ਹੈਗੇ ਜੋ ਮਨ ਦੇ ਵਿੱਚ ਆ ਉਹ ਜਵਾਨ ਤੇ ਇਸੇ ਗੱਲ ਕਰਕੇ ਮੈਨੂੰ ਕਈ ਬੰਦੇ ਮੇਰੇ ਦੋਸਤ ਵੀ ਬਣੇ, ਕਈ ਦੁਸ਼ਮਣ ਵੀ ਬਣੇ, ਦੁਸ਼ਮਣ ਦੀ ਵਿਰੋਧੀ ਸਮਝ ਨੀ ਆ ਰਹੀ ਸਾਨੂੰ ਕੀ ਬੰਦੇ ਕੀ ਐਂਕਰਿੰਗ ਕਰ ਰਹੇ ਨੇ, ਮਤਲਬ ਕੀ ਪੁੱਛਣ ਦੇ, ਕੀ ਸਮਝ ਨੀ ਇਹਨਾਂ ਦੇ ਦਿਮਾਗ ਸਾਰਿਆਂ ਚ ਹੈ ਕੋਈ ਬੰਦੇ ਜੀ? ਯਾਰ ਦਿਮਾਗ ਨਾਮ ਦੀ ਚੀਜ਼ ਹੁੰਦੀ, ਹਰ ਬੰਦਾ ਜਾਣਦਾ ਇਸ ਗੱਲ ਨੂੰ। ਲੇਕਿਨ ਜੱਟ ਦਾ ਪੁੱਤ ਲਿਫਣ ਨੇੜਿਆ, ਇਹਨਾਂ ਨੇ ਤੁੰਨ ਕੇ ਜ਼ੋਰ ਲਾ ਲਿਆ। ਜਿੰਨੇ ਵੀ ਕੁਐਸਚਨ ਕੀਤੇ ਨੇ ਕਿ ਕਿਹੇ ਗੱਲ ਥੱਲੇ ਸਿੱਧੂ ਮੂਸੇਵਾਲਾ ਆਵੇ, ਪਰ ਉਹ ਜੱਟ ਦਾ ਪੁੱਤ ਲਿਫਣ ਨਹੀਂ ਡਿਆ। ਖੈਰ ਇਸ ਤੋਂ ਅੱਗੇ ਕੀ ਹੁੰਦਾ ਹੈ ਇਹ ਦੇਖਾਂਗੇ ਅਸੀਂ ਅਗਲੇ ਪਾਰਟ 'ਚ। ਅਤੇ ਚੈਨਲ ਦੇ ਨਵੇਂ ਤੋਂ ਮਿੱਤਰੋ ਸਬਸਕ੍ਰਾਈਬ ਕਰਿਓ, ਬਿਨਾਂ ਨਾ ਜਾਇਓ ਅਤੇ ਵੀਡੀਓ ਨੂੰ ਕਰ ਦਿਓ ਲਾਈਕ, ਅਤੇ ਆਪਾਂ ਮਿਲਦੇ ਅਗਲੀ ਵੀਡੀਓ, ਤਦ ਤੱਕ ਲਈ ਲਵ ਯੂ ਗਿਆ।